नमस्कार दोस्तों, मैं सनी दुमड़ा तुहाडा एक बार फिर आरबी लाइव ते स्वागत करता। अज नरेंद्रपाल समना जी जो कि एलाने गए उम्मीदवार आम आदमी पार्टी वालों, उन्हां दे दफ्तर दे उद्घाटन दे मौके ते अज जो इकट्ठ होया है, जो उन्हां दे समर्थक उन्हां दे वर्कर पहुंचे ने, उन्हां नूं अपने मोढ़ियां ते चक लिया है। उन्हां दे समर्थकां ने, उन्हां दे चहेतियां ने, तुसीं इह लाइव तस्वीर देख रहे हो आरबी लाइव मीडिया ते। मैं तुहाडा अपना सनी दुबड़ा दिखा रहा तुहानूं लाइव तस्वीर। नरेंद्र समना जी अज अपने दफ्तर का उद्घाटन करन जा रहे ने, जो कि इस मौके पर उन्होंने समर्थक उन्होंने वर्कर आम आदमी पार्टी वालों इतने पहुंचे ने। स्टेज पर बाकी सारे आम आदमी पार्टी के आगू मौजूद ने। ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਆਰਬੀ ਲਾਈਵ ਮੀਡੀਆ ਤੇ। ਉਹਨਾਂ ਦੇ ਚਿਹਤਿਆਂ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ, ਉਹਨਾਂ ਦੇ ਵਰਕਰਾਂ ਵੱਲੋਂ, ਉਹਨਾਂ ਨੂੰ ਮੋਢਿਆਂ ਤੇ ਚੱਕਿਆ ਹੋਇਆ ਹੈ। ਤੁਸੀਂ ਲਾਈਵ ਤਸਵੀਰਾਂ ਸਾਫ਼ ਦੇਖ ਰਹੇ ਹੋ। ਤੁਸੀਂ ਦੇਖ ਰਹੇ ਹੋ ਆਰਬੀ ਲਾਈਵ ਮੀਡੀਆ ਤੇ ਨਰਿੰਦਰਪਾਲ ਸਮਨਾ ਨੂੰ ਉਹਨਾਂ ਦੇ ਸਮਰਥਕਾਂ ਵੱਲੋਂ ਆਪਣੇ ਕੰਧਿਆਂ ਉੱਪਰ ਚੱਕ ਲਿਆ ਗਿਆ ਹੈ। ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਆਰਬੀ ਲਾਈਵ ਮੀਡੀਆ ਤੇ। हाथ में आम आदमी पार्टी का झंडा पकड़ा हुआ है, अपनी पार्टी का झंडा पकड़कर
ਤਾਂ ਦੋਸਤੋ ਮੈਂ ਸਨੀ ਦੁਮੜਾ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਨਿੰਦਰਪਾਲ ਸਮਨਾ ਜੀ ਦੇ ਜੋ ਅੱਜ ਆਮ ਆਦਮੀ ਪਾਰਟੀ ਦਾ ਜੋ ਉਹਨਾਂ ਵੱਲੋਂ ਦਫ਼ਤਰ ਦਾ ਉਦਘਾਟਨ ਕੀਤਾ ਜਾਣਾ ਤੇ ਇਸ ਮੌਕੇ ਤੇ ਉਹਨਾਂ ਦੇ ਸਮਰਥਕ ਉਹਨਾਂ ਦੇ ਚਾਹਣ ਵਾਲੇ ਉਹਨਾਂ ਦੇ ਵਰਕਰ ਇੱਥੇ ਪਹੁੰਚੇ ਨੇ ਉਹਨਾਂ ਦੇ ਨਾਲ ਸਟੇਜ ਤੇ ਮੌਜੂਦ ਨੇ ਮੌਜੂਦਾ MC ਪੂਜਾ ਰੁਦਰਾ ਸਿਦੇਵਾ ਜੀ ਅਰੁਣ ਬਦਵਾ ਜੀ ਸੁਨੀਲ ਮਾਸਟਰ ਸੁਨੀਲ ਸਿਦੇਵਾ ਜੀ ਇੱਥੇ ਮੌਜੂਦ ਨੇ ਸਾਰੇ ਸਟੇਜ ਤੋਂ ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਹੱਥ ਉਠਾ ਕੇ ਏਕਤਾ ਦਾ ਜੋ ਹੈ आम आदमी पार्टी का झंडा पकड़कर लहराते हुए कैंडिडेट जो टिकट घोषित हुई है नरेंद्रपाल समना जी को फाजिलका की घास मंडी से सीधी लाइव तस्वीरें आप देख रहे हैं आरबी लाइव मीडिया पे ਤਸਵੀਰਾਂ ਦੇ ਵਿੱਚ ਸਾਫ ਦਿਖਾਉਣਾ ਚਾਹਾਂਗਾ ਕਿ ਜੋ ਅੱਜ ਇੱਥੇ ਰਸ਼ ਜੋ ਉਹਨਾਂ ਦੇ ਵਰਕਰ ਸਮਰਥਨ ਕਰਨ ਪਹੁੰਚੇ ਨੇ ਉਹਨਾਂ ਦੇ ਸਮਰਥਕ ਇੱਥੇ ਪਹੁੰਚੇ ਨੇ ਉਹਨਾਂ ਦੇ ਸਾਥੀ ਉਹਨਾਂ ਦੇ ਵਰਕਰ ਆਮ ਆਦਮੀ ਪਾਰਟੀ ਦੇ ਘੋਸ਼ਿਤ ਕੀਤੇ ਹੋਏ ਨਰਿੰਦਰਪਾਲ ਸਮਨਾ ਜੀ
तस्वीरें तुसी देख रहे हो आम आदमी पार्टी तो जो मौजूदा एम सी ने पूजा लूजा सचदेवा जी उन्होंने नहीं जड़ा की है उन्होंने वर्करा वालों हार पाए जा रहे ने श्री अरविंद केजरीवाल जी सरदार भगवंत सिंह मान जी राघव चड्ढा जी सरदार जरनैल सिंह जी सरदार हरपाल सिंह चीमा जी मीत एयर जी अमन अरोड़ा जी समेत सारी सीनियर लीडरशिप ने जो मेरे ते विश्वास किया है ये विश्वास क्यों सी क्योंकि जेड़ा भी पिंड वेख लो शहर वेख लो हर वार्ड विच एक ही आवाज सी कि इस बार फाजिलका तो सवना क्यों क्योंकि पिछलियां सारियां सरकारां ने फाजिलका दे लोकां नूं लुट्टिया अते कुट्टिया है पिछले 5 सालां दी सरकार विच इन्ने कपले बहुत ज़्यादा इत्थे ना दा कोई एजुकेशन दा सही सिस्टम है ना कोई हेल्थ दा सही सिस्टम है हर काम दे विच भ्रष्टाचार मैं पिछले 15-16 सालां तो लोकां दे विच पार्टीबाजी तो उपर उठ के चाहे कोई व्यक्ति किसी भी पार्टी का होंदा सी सारे दे दुख सुख विच विचरदा आया मैं लोकां दी सेवा करदा आया किसी नूं भी रात नूं अद्धी रात नूं भी लोड़ पैंदी सी तां मैं उस दी मदद लई सेवा लई हाजिर हुंदा सी ओ सारा जो अज प्यार लोकां दा है जो लोकां दी आवाज उपर गई सी कि फाजिलका तो साडा सवना ओ पार्टी ने आवाज सर्वे दे आधार ते सुनी है मैं बहुत धन्नवाद करदा सीनियर लीडरशिप दा जो सर्वे दे आधार ते उन्होंने मैनू इत्थों फाजिलका तो उम्मीदवार बनाया ते जो लोग अज इत्थे सारे एक्सैप्ट कर रहे ने साडे पार्टी दे अरुण वधवा जी ये भी टिकट दे दावेदार सन साडे भैन पूजा लुथरा जी ये भी टिकट दे दावेदार सन साडे मास्टर सुनील सचदेवा जी वह भी टिकट दे दावेदार सन साडे अपने अरजीत शाहरी जी वह भी टिकट दे दावेदार सन जिन्हें भी असी सारे टिकट दे दावेदार सी चाहे उन्दे विच समरवीर भी जी सी सारे दी इक्को ही राय सीगी भी पार्टी जिन्हों भी टिकट देवेगी असी सारे आम आदमी पार्टी दी आम आदमी पार्टी नू श्री अरविंद केजरीवाल जी नू वेख के उन्हां दे चंगे काम वेख के असी सिर्फ आम आदमी पार्टी दे नाल खड़ांगे पार्टी जिन्हों भी टिकट देगी असी सारे इकट्ठे होके आम आदमी पार्टी नू जिताउण लई इत्थे काम करांगे तो मैं बहुत बहुत धन्यवाद करता आम आदमी प्रोग्राम सी उद्घाटन दा दफ्तर दा ਉਹਦੇ ਜਿਹੜਾ ਵੱਡਾ ਇਕੱਠ ਜਿਹੜਾ ਹੋਇਆ ਉਹਨੂੰ ਕੀ ਮੈਸੇਜ ਸਮਝਦੇ ਹੋ ਤੁਸੀਂ ਮੈਂ ਸਮਝਦਾ ਜੀ ਫਾਜ਼ਿਲਕਾ ਦੇ ਵਿੱਚ
ਇਹ ਬਾਰਡਰ ਦਾ ਏਰੀਆ ਹੈ, ਫਾਜ਼ਿਲਕਾ ਸਭ ਤੋਂ ਲਾਸਟ 'ਤੇ ਪੰਜਾਬ ਵਿੱਚ ਆਉਂਦਾ। ਅੱਜ ਪੰਜਾਬ ਦੇ ਲਾਸਟ ਸ਼ਹਿਰ ਤੋਂ ਆਮ ਆਦਮੀ ਪਾਰਟੀ ਦੀ ਜਿੱਤ ਦੀ ਇੱਥੇ ਨੀਂਹ ਰੱਖੀ ਗਈ ਹੈ, ਜੋ ਸਾਰੇ ਪੰਜਾਬ ਵਿੱਚ ਪੂਰੀ ਤਰ੍ਹਾਂ ਗੂੰਜੇਗੀ। ਅਤੇ ਹੁੰਦੀ ਤਾਂ 50,000 ਦੀ ਗੈਦਰਿੰਗ ਹੋਣੀ ਸੀ ਇੱਥੇ। ਅੱਜ ਵੇਖੋ ਕਿੰਨੀ ਇੱਥੇ ਬਾਰਿਸ਼ ਪੈ ਰਹੀ ਸੀ, ਬਾਰਿਸ਼ ਦੇ ਵਿੱਚ ਵੀ ਹੁੰਮ ਹੁੰਮ ਆ ਕੇ ਲੋਕ ਪਹੁੰਚੇ ਨੇ, ਬਾਰਿਸ਼ ਦੇ ਪੈਂਦੇ ਦੇ ਵਿੱਚ ਵੀ ਤੁਸੀਂ ਆਪ ਗਵਾਓ, ਲੋਕ ਬੈਠੇ ਰਹੇ ਕੋਈ ਨਹੀਂ ਹਿੱਲਿਆ। ਲੋਕਾਂ ਦੇ ਮੈਨੂੰ ਸਵੇਰੇ ਫੋਨ ਆ ਰਹੇ ਸੀ, ਕੋਈ ਗੱਲ ਨਹੀਂ ਬਾਰਿਸ਼ ਆ ਰਹੀ ਹੈ, ਹਨੇਰੀ ਆਵੇ ਝੱਖੜ ਆਵੇ, ਅਸੀਂ ਬਾਰਿਸ਼ ਦੇ ਵਿੱਚ ਹੀ ਤੁਹਾਡਾ ਸਵਾਗਤ ਕਰਨ ਲਈ ਪਹੁੰਚਾ ਗਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੀ ਕਰਦਾ। ਚਲੋ ਕਰੋ ਛੱਡਾ ਫਿਰ ਲਾਡਾ। ਹਾਂਜੀ ਪੂਜਾ ਜੀ, ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਦਾ ਇਕੱਠ ਹੋਇਆ? ਅੱਜ ਦਾ ਇਕੱਠ ਦਾ ਮਤਲਬ ਇਹ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਜਿਹੜੇ ਬਦਲਾਵ ਦੀ ਅਸੀਂ ਉਮੀਦ ਕਰਦੇ ਸੀ, ਅੱਜ ਦਾ ਇਕੱਠ ਵੇਖ ਕੇ ਲੋਕਾਂ ਦਾ ਇੰਨੇ ਹੁੰਮ ਆ ਕੇ ਪਹੁੰਚਣ ਦਾ ਮਤਲਬ ਇਹ ਹੈ ਕਿ ਲੋਕ ਆਮ ਪਾਰਟੀ ਦੇ ਨਾਲ ਨੇ। ਜਿਹੜੇ ਬਦਲਾਵ ਦੀ ਉਮੀਦ, ਜਿਹੜੇ ਰੰਗਲੇ ਪੰਜਾਬ ਦੀ ਉਮੀਦ ਅਸੀਂ ਕਰਦੇ ਸੀ, ਹੁਣ ਉਹ ਦੂਰ ਨਹੀਂ। ਪੰਜਾਬ ਵਿੱਚ ਜ਼ਰੂਰ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ, ਅਤੇ ਅੱਜ ਦਾ ਇਕੱਠ ਸਾਬਿਤ ਕਰਦੇ ਕਿ ਲੋਕ ਫਾਜ਼ਿਲਕਾ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਨੇ। ਭੈਣ ਤੁਸੀਂ ਪਾਤਸ਼ਾਹ ਤੋਂ ਵਾਰਡ ਨੰਬਰ 21 ਦੇ, ਜੇ ਪਾਰਟੀ ਸਮਰਬੀਰ ਸਿੰਘ ਸਿੱਧੂ ਨੂੰ ਟਿਕਟ ਦਿੰਦੀ ਕਿ ਤੁਸੀਂ ਪੂਰੀ ਸਪੋਰਟ ਕਰਦੇ ਅੱਜ ਜਿੱਦਾਂ ਸਮਰਾਂ ਜੀ? ਬਿਲਕੁਲ ਜੀ, ਜਦੋਂ ਉਹਨਾਂ ਨੂੰ ਹਲਕਾ ਇੰਚਾਰਜ ਲਗਾਇਆ ਗਿਆ ਅਸੀਂ ਉਦੋਂ ਵੀ ਉਹਨਾਂ ਨਾਲ ਪੂਰੀ ਸਵਾਗਤ ਕੀਤਾ, ਜਿੱਥੇ ਉਹਨਾਂ ਨੇ ਬੁਲਾਇਆ ਅਸੀਂ ਉਹਨਾਂ ਦੇ ਨਾਲ ਗਏ ਹਾਂ। ਭਾਵੇਂ ਕੋਈ ਧਰਨਾ ਹੋਇਆ, ਭਾਵੇਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਹਿੰਮ ਸੀ, ਤਾਂ ਹੁਣ ਪਾਰਟੀ ਦਾ ਹੁਕਮ ਇਹ ਹੈ ਸਮਰਾਂ ਜੀ ਨੂੰ ਟਿਕਟ ਦੇਣ ਦਾ, ਹੁਣ ਅਸੀਂ ਇਹਨਾਂ ਦੇ ਨਾਲ ਹਾਂ, ਅਸੀਂ ਪਾਰਟੀ ਦੀ ਨੀਤੀਆਂ ਦੇ ਨਾਲ ਹਾਂ। ਕਿਉਂਕਿ ਸਾਡਾ ਪਹਿਲ ਦਿਨ ਨਾਰਾ ਹੀ ਉਲੇ ਹੈ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਘਰ ਘਰ ਪਹੁੰਚਾਉਣਾ ਹੈ, ਇਸ ਵਾਰ ਝਾੜੂ ਦੀ ਸਰਕਾਰ ਨੂੰ ਪੰਜਾਬ 'ਚ ਲੈ ਕੇ ਆਉਣਾ ਹੈ। ਜਿੱਥੇ ਚੱਲ ਰਿਹਾ ਜੀ, ਦੇਖੇ ਜਾ ਰਹੇ ਨੇ ਸਟੇਜ ਤੋਂ, ਜਿਹੜੇ ਕਿ ਕੱਲ੍ਹ ਉਹਨਾਂ ਦੀ ਰੈਲੀ ਦੇ ਵਿੱਚ ਸ਼ਾਮਲ ਹੈਗੇ ਸੀ, ਅੱਜ ਤੁਹਾਡੇ ਸਟੇਜ 'ਤੇ ਖੜੇ ਨੇ, ਤੁਹਾਡੇ ਨਾਲ ਕੀ ਕਹਿਣਾ ਚਾਹੁੰਦੇ? ਦੇਖੋ ਮੈਂ ਤੁਹਾਨੂੰ ਇਹੀ ਗੱਲ ਬਾਰ ਬਾਰ ਕਹਿ ਰਹੀ ਹਾਂ ਕਿ ਲੋਕ ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਨਾਲ ਨੇ। ਜੇ ਉਹ ਲੋਕ ਅੱਜ ਪਹੁੰਚੇ ਨੇ, ਇਟ ਮੀਨਸ ਉਹ ਆਮ ਆਦਮੀ ਪਾਰਟੀ ਦੇ ਨਾਲ ਨੇ, ਝਾੜੂ ਦੇ ਨਾਲ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਨਾਲ ਨੇ, ਹਰਮੰਤ ਮਾਨ ਜੀ ਦੀ ਸੋਚ ਦੇ ਨਾਲ ਨੇ। ਤਾਂ ਮੈਂ ਤਾਂ ਇਹੀ ਕਹਾਂਗੀ, ਆਮ ਆਦਮੀ ਪਾਰਟੀ ਜ਼ਿੰਦਾਬਾਦ, ਔਰ ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖੋ। ਅੱਜ ਦੀ ਰੈਲੀ ਇੱਕ ਸਾਡੇ ਸਾਰਿਆਂ ਦਾ ਇਕੱਠ ਦਾ ਪਿਆਰ ਸਦਕਾ ਇਹ ਤੁਹਾਡੇ ਸਾਹਮਣੇ ਹੈ, ਜਿਹੜੇ ਕਿ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਆਮ ਲੋਕਾਂ ਦੀ ਪਾਰਟੀ, ਆਮ ਲੋਕਾਂ ਦੇ ਕੰਮ ਕਰਨ ਦਾ ਮਕਸਦ ਅੱਜ ਤੁਹਾਡੇ ਸਾਹਮਣੇ ਹੀ ਪਤਾ ਲੱਗ ਰਿਹਾ ਕਿ ਇਹ ਆਮ ਲੋਕ ਸਾਰੇ ਇਕੱਠੇ ਹੋ ਰਹੇ ਨੇ। ਦਾਅਵੇਦਾਰ ਮੈਂ ਵੀ ਸੀਗਾ, ਲੇਕਿਨ ਜੋ ਪਾਰਟੀ ਨੇ ਫੈਸਲਾ ਲਿਆ, ਅਸੀਂ ਸਾਰੇ ਪਾਰਟੀ ਦੇ ਨਾਲ ਹਾਂ, ਸਮਨਾ ਜੀ ਦੇ ਨਾਲ ਖੜ੍ਹੇ ਹਾਂ। ਅਤੇ ਤੁਹਾਡੇ ਜਿੰਨਾ ਇਹ ਰਸ਼ ਅਸੀਂ ਦੇਖ ਰਹੇ ਹਾਂ, ਤੁਹਾਡਾ ਪਿਆਰ ਸਦਕਾ ਸਾਨੂੰ ਤੁਹਾਡਾ ਪਿਆਰ ਅੱਜ ਸਾਨੂੰ ਅੱਜ ਤੋਂ ਹੀ ਜਿੱਤ ਦਾ ਸ਼ੁਰੂਆਤ, ਅਸੀਂ ਸਾਡੇ ਦਿਲ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਡੇ ਰਸ਼ ਨੂੰ ਦੇਖ ਕੇ। ਲੇਕਿਨ ਪੰਜਾਬ ਦੇ ਵਿੱਚ ਲੋਕ ਕਹਿੰਦੇ ਨੇ ਕਿ ਇਹ ਪਹਿਲਾ ਸ਼ਹਿਰ ਹੈ, ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਫਾਜ਼ਿਲਕਾ ਬਾਰਡਰ 'ਤੇ ਅਖੀਰਲਾ ਸ਼ਹਿਰ ਹੋਣ ਦੇ ਨਾਤੇ ਇਹ ਪਹਿਲੀ ਸੀਟ, ਅਖੀਰਲਾ ਸ਼ਹਿਰ 'ਤੇ ਅਸੀਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਇਹ ਪਹਿਲੀ ਸੀਟ ਸਾਡੀ ਇੱਥੋਂ ਜਿੱਤ ਦੀ ਐਡਵਾਂਸ ਦੇ ਵਿੱਚ ਅਸੀਂ ਇੱਥੋਂ ਜਿੱਤ ਹਾਸਲ ਕਰਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ, ਸਾਡੀ ਲਾਸਟ ਸ਼ਹਿਰ 'ਤੇ ਪਹਿਲੀ ਸੀਟ ਹੋਵੇਗੀ। ਦੇਖੋ ਸਮਰਵੀਰ ਜੀ ਵੀ ਆਪਦਾ ਟਿਕਟ ਦਾ ਦਾਅਵੇਦਾਰੀ ਰੱਖੀ ਸੀਗੀ, ਹਲਕਾ ਇੰਚਾਰਜ ਸੀਗੇ, ਲੇਕਿਨ ਉਹ ਛੋਟੇ ਵੀਰ ਨੇ ਮੇਰੇ, ਮੈਨੂੰ ਵਿਸ਼ਵਾਸ ਹੈ ਕਿ ਉਹ ਥੋੜ੍ਹਾ ਜਿਹਾ ਰੋਸ਼ ਹੁੰਦਾ ਹੈ, ਲੇਕਿਨ ਮੈਨੂੰ ਵਿਸ਼ਵਾਸ ਹੈ ਸਮਰਵੀਰ ਜੀ ਦੇ ਉੱਤੇ, ਉਹ ਮੇਰੇ ਛੋਟੇ ਵੀਰ ਨੇ, ਉਹ ਸਾਡੇ ਨਾਲ
चलणगे ते पार्टी दे रहे ते पार्टी दे नाल रहणगे। जलालाबाद हलके तो जो कि उम्मीदवार ने कैंडिडेट ने गोल्डी कंबोज इतने पहुंच चुके हैं स्टेज पे। लाइव तस्वीर तुम देख रहे हो, मैं सनी दुमड़ा तुम्हें लाइव तस्वीर दिखा रहा। जलालाबाद के कैंडिडेट गोल्डी कंबोज इतने पहुंच चुके ने। बहुत खुशी वाली गल है भी काम सुधारण करते मुंडे जिदा कोई पिछोकड़ नहीं उस मुंडे टिकट मिली है। सो मैं आस करदा फाजिलका की संगत को वध चढ़ के इस भरा कामयाब करो ते अरविंद केजरीवाल की झोली MLA की टिकट। देखो कोई नहीं, वो साडा भरा है पर असी बह के सुलझा लेंगे, कोई वड्डी गल नहीं, साडे परिवार च कोई फर्क नहीं हो जाती है। फाजिलका वासियों नूं बहुत बहुत मुबारकां। एक आम सुधारण घर के मुंडे जिसे कोई आपसी कोई पिछोकड़ नहीं सी आम आदमी पार्टी ने टिकट दे के नवाजा, सो फाजिलका वासियों नूं बहुत बहुत मुबारकां। तुसीं ये लाइव तस्वीरां देख रहे हो, जलालाबाद के उम्मीदवार इत्थे पहुंच चुके ने गोल्डी कंबोज जी। गोल्डी जी, सब तो पहला लोकतंत्र दिवस वालों बधाइयां केजरीवाल साहब का बहुत बहुत धन्यवाद, भगवंत मान साहब का धन्यवाद, सब तो बहुत धन्यवाद इस संगत का जिन्होंने बदौलत अज का दिन है। सबना चंगा मुंडा है साडा, चंगा काम करता है, जे लोगों च काम करता तो संगत आज उन्होंने वेखन आई वो गल सुन आई फाजिलका की संगत है। मैं थोड़ा फोन उधर मोड़ना चाहता, जेडे लोगों के खड़ते हैं वो ही लोगों से राज करते हैं, तो ये राज नहीं सेवा करने आया, तो कृपा करे बहुत चंगा काम करो।
ਲੋਕਾਂ ਦੀ ਟਿਕਟਾਂ ਲਾਣੀਆਂ ਗਈਆਂ ਨੇ ਆਮ ਆਦਮੀ ਪਾਰਟੀ ਵੱਲੋਂ, ਜਿਸ ਤਰ੍ਹਾਂ ਤੁਹਾਡੇ ਇਲਾਕੇ 'ਚ ਵੀ ਚੂਰਾ ਸਾਹਿਬ ਦੇ ਸਮਰਥਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕੀ ਕੰਮ ਹੈ? ਚਲੋ ਇਹ ਹੋ ਜਾਂਦਾ ਹੈ ਵਿਰੋਧ, ਪਰ ਅਸੀਂ ਉਹ ਬਹਿ ਕੇ ਸੁਲਝਾ ਲਾਂਗੇ, ਕੋਈ ਏਡੀ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਇਹ ਜਲਾਲਾਬਾਦ ਦੇ ਹਲਕਾ ਤੋਂ ਕੈਂਡੀਡੇਟ ਹੈਗੇ ਸਨ ਗੋਲਡੀ ਕੰਬੋਜ ਜੀ, ਜੋ ਆਪਣੇ ਵਿਚਾਰ ਰੱਖ ਰਹੇ ਸੀ, ਆਪਣੀ ਪਾਰਟੀ ਨੂੰ ਲੈ ਕੇ ਗੱਲਬਾਤ ਕਰ ਰਹੇ ਸਨ। ਵਿਰੋਧ ਕਰਨ ਵਾਲੇ ਸਾਥੀਆਂ ਬਾਰੇ ਉਹ ਕਹਿ ਰਹੇ ਨੇ ਵੀ ਮਨਾ ਲਿਆ ਜਾਏਗਾ, ਜਲਦੀ ਹੀ ਉਹਨਾਂ ਨੂੰ ਆਪਣੇ ਘਰ ਜਿਹੜੀ ਹੈ ਵਾਪਸੀ ਕਰਵਾ ਲਈ ਜਾਏਗੀ। ਫੋਟੋ ਕਰ ਲਈ, ਫੋਟੋ ਆਣੀ ਚਾਹੀਦੀ ਰੁਪੇਸ਼। ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ, ਸੰਨੀ ਦੁਮੜਾ ਫਾਜ਼ਿਲਕਾ ਦੀ ਗਾਹ ਮੰਡੀ ਤੋਂ, ਜਿੱਥੇ ਨਰਿੰਦਰਪਾਲ ਸਰਨਾ ਜੀ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਘੋਸ਼ਿਤ ਕੀਤੇ ਜਾਣ ਤੋਂ ਬਾਅਦ ਅੱਜ ਦਫ਼ਤਰ ਦਾ ਉਦਘਾਟਨ ਕਰਨ ਜਾ ਰਹੇ ਨੇ, ਅਤੇ ਉਹਨਾਂ ਵੱਲੋਂ ਜਿਹੜੀ ਕਿ ਉਹਨਾਂ ਦੇ ਸਮਰਥਕ ਉਹਨਾਂ ਦੇ ਵਰਕਰ ਇੱਥੇ ਪਹੁੰਚਣ ਦੇ ਹੁੰਦੀਆਂ, ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਅੱਜ ਵੀ ਉਹਨਾਂ ਦੇ ਚਾਹਣ ਵਾਲੇ ਉਹਨਾਂ ਨਾਲ ਸੈਲਫੀਆਂ ਲੈ ਰਹੇ ਨੇ। ਜਿਤਨੇ ਵੀ ਬੰਦੇ ਹੈ ਸਰਪੰਚ ਹੈ, ਆਪਣੇ ਵੱਲੋਂ ਕੰਟਰੋਲ ਕਰੇ, ਜਾਂ ਪ੍ਰੋਗਰਾਮ ਖਤਮ ਹੋ ਗਿਆ, ਸਰਨਾ ਜੀ ਸਭੀ ਕਿਸਾਨ ਫੋਟੋ ਕਰਾਏਗੇ।
माइक दे दो सामने नु माइक। अगर प्रेस ने हमारी कवरेज अच्छी तरह नहीं की हमारा नुकसान होगा, कृपया पूरी जोश बोध है आप कुलदीप शाह कुलदीप जी पूजा मैडम है माइक दो सबला जी नु माइक दो पंजी मोर्चा दे पंजी दो मिनट माइक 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 सुरेंद्र पीछे आ गया सुरेंद्र हेलो ओ वीर जी हो पैरों में हाथ लगाओगे वीर जी थोड़ा कंट्रोल करो थोड़ा कंट्रोल वीर जी कंट्रोल करो थोड़ा हेलो सरदार साहब भाई गेरा गेरा सामने में प्यार करते हैं या देखिए देखिए बोलो सामने की सौ लगे इतने भेजो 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 जी। दोस्तों जिहड़े दर्शक साडे नाल हुण नवें जुड़े उन्हां नूं मैं दस देना चाहुंदा कि समला जी दे अज दे प्रोग्राम दे तहत स्टेज ते जलालाबाद दे कैंडीडेट आम आदमी पार्टी वल्लों गोल्डी कंबोजी इत्थे पहुंच चुके ने। ਜਿਹੜੀ ਗੜੀ ਵਿੱਚ ਸਮਾਂ ਜੀ ਦਾ ਨਾਂ ਹੋਵੇ ਉਸ ਗੜੀ ਤੋਂ ਜਾਵਾਂ ਬਰਿਆਰ ਗੜੀਆਂ।
ਬੇਨਤੀ ਹੈ ਵੱਧ ਤੋਂ ਵੱਧ ਵੋਟਾਂ ਪਾ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਔਰ ਮੇਰੇ ਵੀਰੋ ਸਾਥੀਓ, ਜਿਵੇਂ ਸਮਰ ਕਹਿੰਦਾ ਹੈ ਬਰਾਦਰੀ, ਮੇਰੇ ਵੀਰੋ ਬਰਾਦਰੀ ਦਾ ਨਹੀਂ, ਮੈਂ ਪਰਮਜੀਤ ਨੂਰ ਸ਼ਾਹ ਤਕਰੀਬਨ ਸਾਰਿਆਂ ਨੂੰ ਜਾਣਦਾ, ਲੋਕੀ ਨੇ ਦੋ ਪ੍ਰਾਣ ਆਜ਼ਾਦ ਲੜੇ ਹੈ, ਆਜ਼ਾਦ ਉੱਤੋਂ ਤੋਂ ਬਰਾਦਰੀ ਵਾਲੇ ਨਹੀਂ ਰੱਖਾਂ, ਸਾਰੀਆਂ ਬਰਾਦਰੀਆਂ ਨਾਲ ਜੰਗ ਜਿੱਤ ਸਕਦੇ ਹਾਂ। ਇਹਨਾਂ ਦੀਆਂ ਕਮੀਆਂ ਦੱਸੀਆਂ, ਸਾਡਾ ਮੂੰਹ ਜੇਬ ਨਹੀਂ ਦਿੰਦਾ, ਇਹਨਾਂ ਦੀਆਂ ਕਮੀਆਂ ਦੱਸੀਆਂ, ਗਰੀਬਾਂ ਨੂੰ ਇਹਨਾਂ ਪੁੱਛ ਰਿਹਾ ਹੈ। ਇਹ ਉਹ ਪਰਿਵਾਰ ਹੈ ਜਿੰਨਾ ਸਿਆਲ ਦੇ ਚੁੰਗੇ ਸਿਆਲ ਦੇ ਵਿੱਚ, ਮੇਰੇ ਵੀਰੋ ਸਾਡਾ ਮੂੰਹ ਜੇਬ ਨਹੀਂ ਦਿੰਦਾ ਇਸ ਗੱਲ ਦਾ, ਇਹਨਾਂ ਜਿਹੜਾ ਪਿੰਡਾਂ ਦੇ ਵਿੱਚ ਅਤਿਆਚਾਰ ਕੀਤਾ ਹੈ, ਪਰ ਆਪਾਂ ਨਹੀਂ ਕਹਿੰਦੇ। ਮੇਰੇ ਵੀਰੋ ਸਾਰਿਆਂ ਨੂੰ ਪਤਾ ਹੈ ਆਪਾਂ ਸਾਰਿਆਂ ਨੇ ਰਲ ਮਿਲ ਕੇ ਜੰਗ ਜਿੱਤਣਾ ਹੈ, ਇਹ ਮੈਦਾਨੇ ਜੰਗ ਦੇ ਵਿੱਚ ਸਾਰਿਆਂ ਨੂੰ ਸਮਣਾ ਪੈਣਾ ਪੈਣਾ ਹੈ। ਜੇ ਸਮਣਾ ਜੀ ਨੂੰ ਪਿਆਰ ਕਰਦੇ ਹੋ, ਸਾਰੇ ਸਮਣਾ ਜੀ ਬਣਦੇ ਹੋ, ਜਿੱਤ ਪ੍ਰਾਪਤ ਕਰਨ ਤੋਂ ਦੋਵੇਂ ਹੱਥ ਕਰਕੇ ਖੜੇ ਤੇ ਨਾਰੇ ਲਾਓ, ਪਤਾ ਲੱਗ ਜਾਏ ਵੀ ਠੀਕ ਹੈ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਨਿਰਪੱਖ ਸਵਰਾਂ, ਨਿਰਪੱਖ ਸਵਰਾਂ। ਇੰਨੀ ਗੱਲ ਕਰਦਾ ਮੈਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਗੱਲਾਂ ਤਾਂ ਬਹੁਤ ਨੇ ਮੇਰੇ ਵੀਰੋ, ਪਰ ਸਮਾਂ ਜਾਇਜ਼ ਨਹੀਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ ਪਰਮਜੀਤ ਸਿੰਘ ਨੂਰ ਸ਼ਾਹ ਜੀ। ਮੈਂ ਮਾਫ਼ੀ ਚਾਹਾਂਗਾ ਵਿਪਨ ਰਾਣਾ ਜੀ ਤੋਂ। ਤਾਂ ਹੁਣ ਵੀਰੋ ਇਸ ਤੋਂ ਬਾਅਦ ਬੰਟੀ ਸ਼ਰਮਾ ਜੀ ਅਗਲੀ ਕਾਰਵਾਈ ਕਰਨਗੇ ਸਟੇਜ ਦੀ। ਬੰਟੀ ਸ਼ਰਮਾ ਜੀ, ਵਕਤ ਬਹੁਤ ਹੋ ਚਲਾ ਹੈ, ਹਮ ਪਹਿਲੇ ਦੇਰੀ ਚੱਲ ਰਹੇ, ਇਸ ਕੇ ਬਾਅਦ ਇੱਕ ਰੈਲੀ ਹੋਗੀ, ਫਿਰ ਲੰਗਰ ਦਾ ਵੀ ਇੰਤਜ਼ਾਮ ਹੈ। ਇਸ ਤੋਂ ਪਹਿਲੇ ਕਿ ਸ਼ਰਮਾ ਜੀ ਬੋਲ ਰਹੇ ਹੈ ਜਾਂ ਗੋਲਡੀ ਕੰਬੋਜ ਜੀ ਬੋਲ ਰਹੇ ਹੈ, ਮਸਲਾ ਜੀ ਬੋਲੇ, ਜਿਤਨੇ ਵੀ ਪ੍ਰੋਗਰਾਮ ਦੇ ਬੈਠੇ ਜੋ ਸਰਮਾ ਜੀ ਪਿਆਰ ਦੱਸਦੇ ਹੈ, ਨੌਜਵਾਨ ਭਾਈ, ਬੜੇ ਬਜ਼ੁਰਗ ਮਾਤਾ, ਹੱਥ ਖੜੇ ਕਰਕੇ ਹਮੇ ਦੋ ਨਾਰੇ ਲਗਾ ਕੇ ਮਾਹੌਲ ਗਰਮ ਕਰਨਾ ਹੈ। ਪੂਰਾ ਕੀਆ, ਸ਼ਹਿਰ ਕਾ ਬੇਟਾ, ਸ਼ਹਿਰ ਕਾ ਭਾਈ, ਆਪ ਲੋਕੋ ਮੇ ਪੜਾ, ਆਪ ਲੋਕੋ ਮੇ ਬੜਾ, ਤੋ ਹਮਨੇ ਇੱਕ ਦੋਸਤ ਹੋ ਕਰ ਇੱਕ ਪਰਿਵਾਰ ਕੀ ਤਰ੍ਹਾਂ ਹੈ, ਇਸ ਜੋਸ਼ ਕੋ ਬਣਾਏ ਰੱਖਣਾ ਹੈ। ਮਾਸਟਰ ਸੁਨੀ ਸਜਦੇਵਾਲ, ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਹਾਡਾ ਇੰਨਾ ਵੱਡਾ ਇਕੱਠ ਦੇਖ ਕੇ ਕੋਈ ਸਮਾ ਜੀ ਦੀ ਜਿੱਤ ਬਾਰੇ ਕੋਈ ਸ਼ੱਕ ਨਹੀਂ ਰਹਿ ਜਾਂਦਾ। ਇਹ ਅੱਜ ਹੀ ਅਸੀਂ ਡਿਕਲੇਅਰ ਕਰਦੇ ਹਾਂ ਕਿ ਇੱਥੋਂ ਦੀ ਸੀਟ ਜਿਹੜੀ ਹੈ ਉਹ ਸਰਨਾ ਜੀ ਜਿੱਤ ਚੁੱਕੇ ਨੇ। ਕਿਉਂਕਿ ਮੈਂ 2013 ਵਿੱਚ ਵੀ, 2015 ਵਿੱਚ ਵੀ ਅਤੇ 2020 ਵਿੱਚ ਵੀ ਤਿੰਨੋਂ ਇਲੈਕਸ਼ਨ ਦੇ ਵਿੱਚ ਵਿਧਾਨ ਸਭਾ ਦਿੱਲੀ ਦੇ ਵਿੱਚ ਰਹਿ ਕੇ ਆਇਆ, ਔਰ ਪਿਛਲੀ ਵਾਰ ਮੇਰੀ ਡਿਊਟੀ ਲੱਗੀ ਸੀ ਉੱਥੇ ਸਰਵੇ 'ਤੇ, ਤਾਂ ਮੈਂ ਜਾ ਕੇ ਇੱਕ ਨਿਊਟਰਲ ਬੰਦਾ ਬਣ ਕੇ, ਪੱਤਰਕਾਰ ਬਣ ਕੇ ਸਰਵੇ ਕੀਤਾ ਸੀਗਾ। ਤਾਂ ਜਿੰਨੇ ਲੋਕਾਂ ਕੋਲ ਵੀ ਮੈਂ ਗਿਆ, ਉਹਨਾਂ ਸਭ ਨੇ ਮੈਨੂੰ ਇਹ ਕਿਹਾ ਕਿ ਕੇਜਰੀਵਾਲ ਦੀ ਸਰਕਾਰ ਆਉਣ ਤੋਂ ਬਾਅਦ ਘੱਟੋ ਘੱਟ 10,000 ਰੁਪਏ ਮਹੀਨਾ ਸਾਡਾ ਬੱਚਤ ਹੋਣੀ ਸ਼ੁਰੂ ਹੋ ਗਈ। 10,000 ਰੁਪਏ ਬੱਚਤ ਦਾ ਮਤਲਬ ਹੈ ਕਿ 1,20,000 ਰੁਪਏ ਸਾਲ ਦਾ ਬਚਣਾ ਸ਼ੁਰੂ ਹੋ ਗਿਆ, ਕਿਉਂਕਿ ਹੈਲਥ ਸਿਸਟਮ, ਐਜੂਕੇਸ਼ਨ ਸਿਸਟਮ, ਸਾਡੀਆਂ ਹੋਰ ਨਿੱਕੀਆਂ ਨਿੱਕੀਆਂ ਪਾਣੀ ਦਾ ਬਿੱਲ ਹੈ, ਇਹ ਸਾਰੇ ਉੱਥੇ ਮਾਫ ਹੋ ਗਏ। ਤਾਂ ਅਸੀਂ ਸੋਚ ਕੇ ਚੱਲੀਏ ਕਿ ਜੇ 5 ਸਾਲ ਦੇ ਸਾਨੂੰ ਮਿਲਣਗੇ ਤਾਂ ਘੱਟੋ ਘੱਟ ਜਿਹੜਾ 6-6 ਲੱਖ ਦਾ ਸਾਡਾ ਇੱਕ ਬੰਦੇ ਦਾ ਖਾਤਾ ਹੋਏਗਾ। ਜੋ ਕਿ ਬੀਜੇਪੀ ਸਰਕਾਰ ਜਿਹੜੀ ਹੈ ਉਹ ਜੁਮਲੇਬਾਜ਼ੀ ਕਰਦੀ ਰਹੀ ਕਿ ਜਿਹੜਾ ਅਸੀਂ 15-15 ਲੱਖ ਰੁਪਏ ਇੱਕ ਅਕਾਊਂਟ 'ਚ ਆਏਗਾ। ਤੁਸੀਂ ਦਿੱਲੀ ਦੇ ਲੋਕਾਂ ਕੋਲੋਂ ਪੁੱਛ ਕੇ ਜਾ ਕੇ ਦੇਖੋ, ਜਿਹੜਾ ਵੀ ਤੁਹਾਡਾ ਕੋਈ ਰਿਸ਼ਤੇਦਾਰ ਰਹਿੰਦਾ ਉਹਨੂੰ ਫੋਨ ਕਰਕੇ ਪੁੱਛੋ ਕਿ ਜਿਹੜਾ ਉੱਥੇ ਉਹਨਾਂ ਨੇ ਕਿੰਨਾ ਫਾਇਦਾ ਦਿੱਤਾ ਆਮ ਪਬਲਿਕ ਨੂੰ। ਤਾਂ ਅਸੀਂ ਜਿਹੜਾ ਤੁਹਾਡੇ ਕੋਲ ਸਿਰਫ ਮੰਗ ਕਰਦੇ ਹਾਂ ਕਿ ਇਹ ਰਿਵਾਇਤੀ ਪਾਰਟੀਆਂ ਨੇ ਪਿਛਲੇ 30 ਸਾਲ ਦਾ, ਮੈਨੂੰ ਜਿੱਥੇ ਤੱਕ ਪਤਾ ਹੈ, 15 ਸਾਲ ਜਿਹੜੀ ਹੈ ਕਾਂਗਰਸ ਪਾਰਟੀ ਰਹੀ ਹੈ ਅਤੇ 15 ਸਾਲ ਜਿਹੜੀ ਹੈ ਅਕਾਲੀ ਅਤੇ ਬੀਜੇਪੀ ਰਹਿ ਰਹੇ। ਇਹਨਾਂ ਨੇ ਰੱਜ ਕੇ ਸਾਨੂੰ ਲੁੱਟਿਆ, 3 ਲੱਖ ਕਰੋੜ ਦਾ ਸਾਡੇ 'ਤੇ ਕਰਜ਼ਾ ਹੈ, 1-1 ਲੱਖ ਰੁਪਈਆ ਹਰ ਬੰਦੇ ਦੇ ਸਿਰ 'ਤੇ ਕਰਜ਼ਾ ਹੈ ਸਾਡੇ। ਤਾਂ ਅਸੀਂ ਜਿਹੜਾ ਇਸ ਵਾਰੀ ਇਹਨਾਂ ਰਿਵਾਇਤੀ ਪਾਰਟੀਆਂ ਤੋਂ ਹੱਟ ਕੇ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ ਦੇਈਏ ਅਤੇ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ। ਬਸ ਇੰਨੀ ਗੁਜ਼ਾਰਿਸ਼ ਤੁਹਾਨੂੰ ਹੱਥ ਜੋੜ ਕੇ ਕਰਨੀ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਹੁਤ ਅੱਛੇ ਮਾਸਟਰ ਸੁਨੀ ਸਚਦੇਵਾ ਜੀ, ਆਪ ਸਭੀ ਕੋ ਵੀ ਬੁਲਾਇਆ ਜਾ ਸਕਤਾ, ਮੈਂ ਮਾਫੀ ਚਾਹੂੰਗਾ, ਵਿਪਨ ਚਾਵਲਾ ਪੱਕਾ ਚਿਸ਼ਤੀ ਸੇ, ਜੋ ਕਿ ਉਸਕੇ ਪਰਮ ਮਿੱਤਰ ਹੈ,
सावड़ा जी के सुरेंद्र कंबोज जी तो मैडम आशा शर्मा जी दो मिनट के लिए आए आप जरूर मैडम आशा शर्मा सब तो पहला मैं सारी संगत गुजारिश करूंगी एक जोरदार फतेह बुलाओगे वाहेगुरु जी का खालसा पर बड़े अफसोस की गल है कि साडे देश के लोग पंजाब के लोगों नूं पंजाब के लीडरां ने 70 साल लुटिया लुटिया पर अज जो समा आ गया है अज जो वक्त आ गया है पहला साडी मजबूरी सी साडे सामने दो पार्टियां सी साडे सामने तीसरा ऑप्शन नहीं सी आज तुहाडे सामने एक आम आदमी पार्टी की सरकार आई है हुण सानूं साडा वक्त है कि सरकार नूं इस समय अपना समा ना गवांदे हुए जे असीं आ 5 साल गवा दित्ते तां आने वाला वक्त सानूं माफ नहीं करेगा और मैं तुहानूं गुजारिश करदी हां एक एक बच्चे नूं मेरियां माताओं बहनां नूं बजुर्गां नूं सब नूं कि साडा एक एक कीमती वार आम आदमी पार्टी नूं जाना पैंदा है जदों केजरीवाल जी ने अपनियां नीतियां दसियां कि मैं दिल्ली दे विच बिजली फ्री करांगा पानी फ्री करांगा औरतां नूं पूरे सम्मान देवांगा पंजाब दे विच केजरीवाल जी ने वायदा किया है कि बिजली पानी शिक्षा सब औरतां नूं संबल बनाने लिए औरतां नूं अपना 1000 रुपया पर महीना सारिया घर के जे 4 औरतां ने 4000 रुपया आएगा इसलिए केजरीवाल वो है वो नाम है उन्होंने बड़ी लाइना कई जा सकिया है हम भी वो दरिया हैं जिन्हें अपना रास्ता मालूम है किधर भी चल पड़ेंगे जिधर भी चल पड़ेंगे रास्ता बन जाएगा जो भी इन्होंने किया करके दिखाया फिर एक बार बेनती है कि सारे रल मिल के केजरीवाल जी नरेंद्र पाल सुमना जी ने अपन वोटों के नाल पूरा सारे पंजाब वोटा देंगे असं इतों फाजिलका तो देखना है साथ मैं कहना चाहूंगी जिसके जिसके साथ हो दुआएं दुनिया की जिसके साथ हो दुआएं दुनिया की उसका कोई कुछ बिगाड़ नहीं सकता जिसके सर पर वो हाथ खुदा का उसका कोई डरा नहीं सकता सत नरेंद्र सोना जी के नाल तुहाडा सब मेरा प्यार है सब का अथाह जन समूह है उन्हों का आशीर्वाद है और मैं एक बार फिर आम आदमी पार्टी जिंदाबाद आम आदमी पार्टी जिंदाबाद इस तरह की हाथ जोड़ के बेनती है कि तुहाडा एक एक वोट एक एक सब का कीमती वोट है सबना जी हाथ में जाना चाहिए है कि उन्होंने वध चढ़ के तुम फाजिलका हल्के तो अपना विधानसभा में भेजा ने और MLA बना के नहीं आने वाले समय के मैं आपको आस रखती हाँ कि एक मंत्री बन के थोड़े सामने आएंगे जय श्री राम सत श्री अकाल जय आप आपके सामने फाउंडर मेंबर जिन्होंने आप पार्टी की यहाँ पर स्थापित देवराज शर्मा जी कृपया बोलने वाले थे दो दिन उसके बाद सरना जी आपके बीच में होंगे फिर इतना बड़ा झूम कोई कहीं नहीं जाएगा नाचते गाते झूमते टाते हम जाएंगे फिर नई अनाज मंडी में इसी तरह ये जश्न इसी तरह चलता रहेगा देवराज शर्मा जी संस्थापन आम आदमी पार्टी परम सत्कार जो स्टेट के विराजमान
ਸਾਡੇ ਇੱਥੋਂ ਦੇ ਉਮੀਦਵਾਰ ਸਮਨਾ ਜੀ ਉਹਨਾਂ ਦੇ ਨਾਲ ਬਿਰਾਜਮਾਨ ਸਾਡੇ ਜਲਾਲਾਬਾਦ ਦੇ ਕੈਂਡੀਡੇਟ ਗੋੜੀ ਕਮੋਲ ਜੀ ਤੇ ਸਮੁੱਚੀ ਲੀਡਰਸ਼ਿਪ ਦਰਜਾ ਬਦਰਜਾ ਦੂਰੋਂ ਨੇੜੋਂ ਚੱਲ ਕੇ ਆਏ ਹੋਏ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਸਾਥੀਓ ਮੈਂ ਥੋੜਾ ਜਿਹਾ ਇੱਕ ਦੋ ਨਾਰੇ ਲਾਉਣ ਤੋਂ ਬਾਅਦ ਥੋੜਾ ਜਿਹਾ ਆਮ ਆਦਮੀ ਪਾਰਟੀ ਦਾ ਝਾਤ ਤੁਹਾਡੇ ਸਾਹਮਣੇ ਰੱਖਾਂਗਾ। ਇਨਕਲਾਬ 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 ਆਮ ਆਦਮੀ ਪਾਰਟੀ ਜ਼ਿੰਦਾਬਾਦ ਆਮ ਆਦਮੀ ਪਾਰਟੀ ਜ਼ਿੰਦਾਬਾਦ। ਤਖਤ ਬਦਲ ਦਿਓ ਤਾਜ ਬਦਲ ਦਿਓ ਤੇ ਬੇਈਮਾਨਾਂ ਦਾ ਰਾਜ ਬਦਲ ਦਿਓ ਸਾਰੀ ਜਿਹੜੀ ਪਾਰਟੀ ਸੀ ਕੇਜਰੀਵਾਲ ਨੇ ਉਹ 26 ਨਵੰਬਰ 2012 ਨੂੰ ਬਣਾਈ ਸੀ। ਫਾਜ਼ਿਲਕਾ ਜ਼ਿਲ੍ਹੇ ਦੀ ਅਸੀਂ ਪੁਰਾਣਾ ਬੱਸ ਸਟੈਂਡ ਅਬੋਹਰੀ ਅੱਡਾ ਫਾਜ਼ਿਲਕਾ ਦਾ ਇਹਦੇ ਸਾਹਮਣੇ ਇੱਕ ਮੈਡੀਕਲ ਸਟੋਰ ਸੀ ਛੋਟਾ ਜਿਹਾ, ਉੱਥੇ ਅਸੀਂ ਇਕੱਠੇ ਹੋਏ ਬੰਦੇ ਅਸੀਂ 6-7 ਅਹੁਦੇ ਲੈਣ ਵਾਲੇ 12-13 ਸੀ। ਇੱਕ ਇੱਕ ਬੰਦੇ ਨੂੰ 2-2 ਅਹੁਦੇ ਦਿੱਤੇ ਵੀ ਚਲੋ 2-2 ਅਹੁਦਿਆਂ ਦਾ ਕੰਮ ਕਰੋ। ਇਹ ਮੈਂ 12 ਦੀ ਗੱਲ ਤੁਹਾਨੂੰ ਦੱਸ ਰਿਹਾ, ਮੈਂ ਅਕੇਲਾ ਚਲਾ ਥਾ ਆਪਣੀ ਮੰਜ਼ਿਲ ਕੀ ਔਰ ਲੋਕ ਮਿਲਤੇ ਗਏ ਔਰ ਕਾਰਵਾ ਬਣਤਾ ਗਿਆ। ਆਹ ਕਾਫਲਾ ਤੁਹਾਡੀ ਵੈਰੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ, ਜਿੱਤ ਤੁਹਾਡੀ ਪੱਕੀ ਹੈ, ਐਲਾਨ ਹੋਣਾ ਐਲਾਨ ਹੋਣਾ ਬਾਕੀ ਹੈ। ਭਾਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਛੋਟੀ ਹੋਰ ਬੇਨਤੀ ਹੈ, ਆ ਜਿੰਨੀ ਸੰਗਤ ਖੜੀ ਹੈ ਦੂਰੋਂ ਨੇੜੋਂ ਚੱਲ ਕੇ ਆਈ ਹੋਈ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਆਪਣੀ ਡਿਊਟੀ ਨੂੰ ਆਪਣੀ ਤਨ ਮਨ ਧਨ ਨਾਲ ਸੇਵਾ ਕਰਦੇ ਹੋਏ ਆਪਣੇ ਲੋਕਾਂ ਲੋਕ ਦੁਖੀ ਹੋ ਕੇ ਜਿਹੜੇ ਜਿਹੜੇ ਪਿੰਡਾਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬਹੁਤ ਬਹੁਤ ਧੰਨਵਾਦ ਦੇਵਰਾਜ ਜੀ ਸ਼ਰਮਾ ਜੀ। ਹੁਣ ਮੈਂ ਬੇਨਤੀ ਕਰਾਂਗਾ ਚਰਨਜੀਤ ਮੈਲੀ ਮੈਡਮ ਜੀ ਨੂੰ, ਪ੍ਰੈਜੀਡੈਂਟ ਪਹਿਲਾਂ ਵੀ ਉਹ 2 ਮਿੰਟ ਸੰਗਤਾਂ ਨੂੰ ਸੰਬੋਧਨ ਕਰਨਗੇ, ਪਰ ਮੈਲੀ ਮੈਡਮ ਜੀ ਵੋ ਵਕਤ ਵੀ ਦੇਖਾ ਹੈ ਤਹਿਰੀਕ ਕੀ ਘੜੀਓ ਨੇ ਵੋ ਵਕਤ ਵੀ ਦੇਖਾ ਹੈ ਤਹਿਰੀਕ ਕੀ ਘੜੀਓ ਨੇ ਲਮਹੋ ਨੇ ਕਤਾ ਕੀ ਥੀ ਸਦੀਓ ਨੇ ਸਜਾ ਪਾਈ ਬਹੁਤ ਹੀ ਸਤਿਕਾਰਯੋ ਮੰਚ ਤੇ ਬੈਠੇ ਮੈਂਬਰ ਆਫ ਪ੍ਰੈਜ਼ੀਡੀਅਮ ਜਿਨ੍ਹਾਂ ਵਿੱਚ ਆਮ ਆਦਮੀ ਪਾਰਟੀ ਦੀ ਸਟੇਟ ਲੀਡਰਸ਼ਿਪ ਦੇ ਅਹੁਦੇਦਾਰ ਜ਼ਿਲ੍ਹਾ ਲੈਵਲ ਦੇ ਅਹੁਦੇਦਾਰ ਬਲੋਕ ਲੈਵਲ ਦੇ ਅਹੁਦੇਦਾਰ ਤੇ ਬਹੁਤ ਹੀ ਸਤਿਕਾਰਯੋ ਪਾਰਟੀ ਦੀ ਰੀੜ ਦੀ ਹੱਡੀ ਮੇਰੇ ਸਾਹਮਣੇ ਬੈਠੇ ਵਲੰਟੀਅਰ ਸਾਹਿਬਾਨ ਤੁਹਾਡਾ ਇਹ ਜਨ ਸਹਿਯੋਗ ਦੇਖ ਕੇ ਅੱਜ ਇਹ ਦਾ ਫੈਸਲਾ ਹੋ ਗਿਆ ਕਿ ਫਾਜ਼ਿਲਕਾ ਦਾ ਆਉਣ ਵਾਲਾ MLA ਆਮ ਆਦਮੀ ਪਾਰਟੀ ਦਾ ਹੀ ਹੋਏਗਾ। ਜੋ ਕੁਝ ਕੰਮ ਕੇਜਰੀਵਾਲ ਜੀ ਨੇ ਕੀਤੇ ਹੈ ਉਹ ਸਾਡੇ ਸਾਹਮਣੇ ਹੈ। ਪਹਿਲੇ ਅਸੀਂ ਕਈ ਵਾਰੀ ਸਾਡੇ ਤੇ ਦੋਸ਼ ਲਗਾਉਂਦੇ ਸੀ ਕਿ ਲੋਕਾਂ ਦੀ ਗਲਤੀ ਹੈ, ਇਹਨਾਂ ਨੇ ਸਹੀ ਬੰਦਾ ਨਹੀਂ ਚੁਣਿਆ, ਹੁਣ ਰੋਂਦੇ ਹੈ। ਪਰ ਵੀਰੋ ਦੇ ਭੈਣੋ ਸਾਡੀ ਕੋਈ ਗਲਤੀ ਨਹੀਂ ਸੀ, ਸਾਡੇ ਕੋਲ ਸਿਰਫ 2 ਚੋਰ ਸੀ, ਇੱਕ ਕਾਂਗਰਸ ਤੇ ਦੂਜਾ BJP ਅਕਾਲੀ, ਤੇ ਅਸੀਂ ਤੀਜੇ ਬੰਦੇ ਨੂੰ ਵੋਟ ਪਾਉਂਦੇ ਹੀ ਕਿਵੇਂ? ਤੇ ਦੂਜਾ ਇਹ ਫਿਰ ਆਇਆ ਕਿ ਨੋਟਾਂ ਦਾ ਬਟਨ ਦਬਾ ਦਿਓ ਉਹ ਇਲੈਕਸ਼ਨ ਹੀ ਕੈਂਸਲ ਹੋ ਜਾਏਗਾ। ਮੰਨ ਲਓ ਇਲੈਕਸ਼ਨ ਕੈਂਸਲ ਹੁੰਦਾ ਹੈ
दोबारा इलेक्शन होता है तो उसके बीच की होएगा और फिर दो चोर खड़े होने सी तो सानू फिर एक नु चुनना पैना सी ते पैसा साडा जरा असी पैसा के रूप में भी सरकार को दिता सी वह वादू बर्बाद होना सी यह साडी बड़ी बदकिस्मती रही है इन्हों पिछले 75 साल के बीच पंजाब के बीच साडे कोल कोई तीसरा विकल्प है ही नहीं सी कोई तीसरा बदल है ही नहीं सी पर हम बड़ी खुशी की गल है साडे पंजाबियों के लिए यह एक वरदान है कि आम आदमी पार्टी ने पंजाब के बीच पैर रखे है जिन्हें कि पहले केजरीवाल जी ने काम करके दिल्ली के बीच दिखाए है मुफ्त बिजली पानी वधिया स्कूल वधिया मेडिकल फैसिलिटीज और उसके अलावा क्राइम के उत्ते बहुत कंट्रोल किया है तो यह सारा कुछ नु वेखिया हो मैं तुहानू यही कहना चाहवांगी कि हुण जिन्ने लोग तुसी हाजर हो इन्ने जितनी वैसे सारी फैमिली से मेल रोड दियो तो मेरे हिसाब नाल काफी हो जाओगे पर तुसी सिर्फ अपने परिवार तक सीमित नहीं रहना होर भी लोगों नू जिहड़ा पार्टी दीआं पॉलिसीज दे बारे दसो ताकि आपां गूंजा फिर जित प्राप्त करिए दूसरिया पार्टियां नू जमानत जब्त करती जाए ते एक गल क्योंकि मैं आम आदमी पार्टी की महिला विंग की प्रधान हाँ जिले की मेरी भूमिका एक माँ वाली है बेशक मेरे दोवें जिहड़े बच्चे है थोड़ा बहुत उन्होंने आपस कुछ रोसा जो हो गया है पर मैं थोनों यकीन दवानी हाँ कि मैं एक माँ के रूप के अपने दोवें छोटे ते वड्डे बच्चों नू आपस दे विच मिला के ते वड्डी जित प्राप्त करन दे विच इन्हां दी सहायता करांगी धन्नवाद आम आदमी पार्टी आम आदमी पार्टी आप लोगों की ये खुशखबरी है अभी अभी टीवी सर्वे हुआ है अभी एक घंटे पहले नौ भारत का टीवी सर्वे आया है उसमें आम आदमी पार्टी सरकार बना रही है अभी सर्वे हुआ है तो इससे पहले मैडम पूजा रुथरा आपसे संबोधन कर मैडम पूजा रुथरा के बाद हमारे जो जो विधानसभा का चुनाव लड़ रहे हैं जलालाबाद से गोल्डी कंबोज जी उन्हें जाना है मैडम पूजा रुथरा जी इनके बारे में एक बात जरूर कहूंगा कि फाइल का में अगर आप फॉलो की अंधेरी शुरू की है इनकलाब के रूप में तो मैडम पूजा रुथरा और इनके पति बंटी जी इन दोनों ने एक ऐसी अंधेरी चलाई फाइल का में जो आज उन्होंने एमसी की इलेक्शन जीता है और अपने आप में वो कमाल था ड्रीम स्कूल से इन्होंने नौकरी करनी थी जहाँ से सपना जी मेरे ख्याल वहाँ पढ़े हुए हैं तो सपना जी वहाँ पढ़े हुए हैं इन्होंने पढ़ाया हुआ है कितना अच्छा मेल है तो एक नारा लगाकर सभी ने हाथ ऊपर करके नारा लगाया है फाइल का बेटा सपना मनीष सब तो पहले नारा जरूर बनता है क्योंकि माहौल गर्म करना बड़ा जरूरी होता है आम आदमी पार्टी जिंदाबाद आम आदमी पार्टी जिंदाबाद असि जीतांगे जरूर जंग जारी रखियो असि जीतांगे जरूर जंग जारी रखियो क्योंकि साडी आम आदमी पार्टी का नाम किया है कि चलते रहो जित मिल जाएगी एक छोटा जिहा शेर कोई भी मंच नूं शुरू करन तों पहले साडे वॉलंटियर एड्डी वड्डी गिणती जिते खड़े ने तुहाडे वास्ते एक शेर जरूर बनदा है कहिंदे जोश भी बड़े ने ते हौसले भी खड़े ने जोश भी बड़े ने ते हौसले भी खड़े ने असी मौका नहीं हारदे साडे नाल साडी पार्टी दी रीढ़ दी हड्डी साडे वॉलंटियर साहिब हन साडे वर्कर खड़े ने एक नारा तुहाडे वास्ते भी बनदा है साडी पार्टी दे वर्कर साडी पार्टी दे वर्कर कहिंदे औखा कम ना करो
वाहेगुरु जी का खालसा, वाहेगुरु जी की फतेह।
ਹੁਣ ਤੁਸੀਂ ਦੇਖ ਲਓ ਤੁਹਾਨੂੰ ਜਗਾਉਣਾ ਕਿ ਨਹੀਂ ਇਹ ਪਿੰਡ, ਇਹ ਵੀ ਸੱਚੇ ਆ ਬਈ, ਕਈ ਚੜ੍ਹਦੇ ਸੱਦੇ ਪਏ ਹੈ ਬਾਈ ਰੋਕੀ ਲੱਗਦਾ, ਪਰ ਅੱਜ ਨਾ ਇੱਥੇ ਆ ਜਲਵਾ ਵੇਖ ਕੇ ਵੀ ਸਵਾਦ ਆ ਗਿਆ, ਅਸੀਂ ਤਾੜੀਆਂ ਮਾਰ ਕੇ ਬਈ ਹੋਰ ਕੁਛ ਨਾ ਹੋਵੇ। ਅੱਜ ਤੋਂ 6-7 ਮਹੀਨੇ ਪਹਿਲਾਂ ਮੈਨੂੰ ਤਾਂ ਇੰਨਾ ਸਿਰ ਹੋਇਆ, 6-7 ਮਹੀਨੇ ਪਹਿਲਾਂ ਇੱਥੇ ਰਹਿ ਕੇ ਅਸੀਂ ਇਕੱਠੇ ਹੋ ਗਏ, ਉੱਥੇ ਸਾਡਾ ਛੋਟਾ ਭਰਾ ਵੀ ਆ ਗਿਆ, ਉਦੋਂ ਤਾਜ਼ਾ ਤਾਜ਼ਾ ਸੇਕਾਂ ਲੱਗਿਆ ਸੀ ਵਿਚਾਰੇ ਨੂੰ, ਤਾਂ ਵੀ ਜਿਹਨੂੰ ਲੱਗਿਆ ਉਹਨੂੰ ਵੀ ਜ਼ਿਆਦਾ ਪਤਾ ਨਾ, ਮੈਨੂੰ ਥੋੜ੍ਹਾ ਦੇਰ ਪਹਿਲਾਂ ਲੱਗਿਆ ਵੀ ਥੋੜ੍ਹਾ ਜਿਹਾ ਲੇਟ ਲੱਗਿਆ, ਫਰਕ ਇੰਨਾ ਹੀ ਸੀ ਬਸ, ਸੇਕਾਂ ਬਰਾਬਰ ਸੀ, ਕੋਈ ਘਾਟਾ ਵਾਧਾ ਨਹੀਂ ਸੀ। ਅਸੀਂ ਬਹਿ ਗਏ ਜੀ ਕੱਚਾ ਜਿਹਾ ਚਰਾ ਹੋ ਕੇ ਬਹਿ ਗਏ ਕੋਲ, ਚਾਹ ਚੁੱਪ ਪੀਤੀ, ਕਿਉਂਕਿ ਜਦੋਂ ਹੌਸਲਾ ਜਿਹਾ ਬੰਦਾ ਛੱਡ ਗਿਆ ਨਾ ਜਦੋਂ ਇੰਨੀ ਵੱਡੀ ਸੱਟ ਵੱਜੀ, ਜਦੋਂ ਸਮਾਂ ਆਉਂਦਾ ਨਾ ਉਦੋਂ ਕਾਲੀਆਂ ਭੇਡਾਂ ਚੰਗੀਆਂ ਅਲੱਗ ਲੱਗ ਜਾਂਦੀਆਂ, ਜਿਹੜੇ ਆ ਟੈਂਟ ਵਿਛਾਉਂਦੇ ਨੇ ਚੰਗੇ ਨਹੀਂ ਲੱਗਦੇ, ਬਸ ਆਹੀ ਫਰਕ ਹੈ ਉਹਨਾਂ 'ਚ, ਤੇ ਜਦੋਂ ਸਮਾਂ ਆਉਣਾ ਸੀ ਉਦੋਂ ਫਰਕ ਪੈ ਗਿਆ ਥੋੜ੍ਹਾ ਜਿਹਾ, ਪਰ ਵਾਹਿਗੁਰੂ ਦਾ ਸ਼ੁਕਰ ਹੈ ਵਿਚਾਰਾ ਬਚ ਗਿਆ, ਬਸ ਕਿਉਂ ਵੀ ਬਚ ਗਿਆ ਕਿ ਨਹੀਂ ਬਚ ਗਿਆ ਦੱਸੋ ਬਾਈ ਗੱਲ, ਹੁਣ ਸਮਾਂ ਆ ਗਿਆ ਤੁਹਾਡਾ, ਨਾਲੇ ਮੌਸਮ ਵੀ ਚੜ੍ਹਦੇ ਵਾਲੇ ਪਾਸੇ ਆ, ਇਤੋਂ ਵਧੀਆ ਕੀ ਰੱਬ ਕਰ ਸਕਦਾ ਤੁਸੀਂ ਆਪ ਦੱਸ ਦਿਓ, ਜਦੋਂ ਰੱਬ ਵੀ ਖੁਸ਼ ਹੋਵੇ ਨਾ ਉਹ ਦਿਨ ਚੰਗੀ ਹੋਵੇ, ਮੇਰੀ ਗੱਲ ਯਾਦ ਰੱਖੀ, ਅੱਜ 4 ਤਰੀਕ ਆ ਮੈਨੂੰ ਲੱਗਦਾ, ਤੇ ਨਵਾਂ ਸਾਲ ਤੁਹਾਡੇ ਫਾਜ਼ਿਲਕਾ ਵਾਸਤੇ ਨਵਾਂ ਰੰਗਲਾ ਬੰਗਲਾ ਲੈ ਕੇ ਆਉਂਗੇ, ਇਹ ਗੱਲ ਯਾਦ ਰੱਖੀ, ਕਦੇ ਸੁਣਿਆ ਸੀ ਕਿਸੇ ਨੇ ਵੀ ਇੰਨੇ ਇੰਨੇ ਮੁੰਡਿਆਂ ਨੂੰ ਵੀ ਟਿਕਟਾਂ ਮਿਲ ਜਾਣਗੀਆਂ, ਮੈਨੂੰ ਦੱਸੋ ਕਦੇ ਸੁਣਿਆ ਸੀ ਕਿਸੇ ਨੇ, 50-50 ਸਾਲਾਂ ਤੇ ਕੰਮ ਚੱਲਦਾ ਸੀ, ਪਰ ਇੱਕੋ ਲੀਡਰ ਹੈ ਜਿਹਨੇ ਨਵੇਂ ਬੂਟੇ ਲਾ ਕੇ ਦੇਖ ਲਓ, ਕਈ ਸਾਲ ਤੁਹਾਡੀ ਸੇਵਾ ਕਰੂੰਗਾ, ਮੇਰੀ ਗੱਲ ਯਾਦ ਰੱਖਿਆ, ਬੂਟਾ ਤਾਂ ਕੇਜਰੀਵਾਲ ਨੇ ਲਾਤਾ, ਹੁਣ ਪਾਣੀ ਪੂਣੀ ਤੁਸੀਂ ਚੰਗੀ ਤਰ੍ਹਾਂ ਪਾ ਲਿਆ ਜੀ, ਇਹਨੇ ਪਿੱਛੋਂ ਲੱਗ ਰਹੇ ਮਾਰੇ ਦੇ ਗਰੀਬ ਵਗੈਰਾ ਸ਼ਮਾ ਗਰੀਲਾ ਵੀ ਦਿਆ, ਸਹੀ ਹੈ ਨਾ, ਬੂਟਾ ਸਾਡਾ ਤਕੜਾ ਇਹਦੇ ਵਾਸਤੇ ਤਾੜੀ ਮਾਰ ਦਿਓ ਭਰਾ, ਸੱਜਾ ਖੱਬਾ ਨਾ ਵੇਖਿਆ ਜੀ, ਹੁਣ ਤੁਹਾਡੇ ਤੇ ਅੱਜ ਤੋਂ ਬਾਅਦ ਬੜੇ ਭਾਰ ਪੈ ਲੱਗ ਜਾਣਗੇ, ਕਿਉਂ ਐਮ ਸੀ ਸਾਹਿਬ ਸਰਪੰਚ ਸਾਹਿਬ ਪੈਣ ਲੱਗ ਜਾਣਗੇ, ਪੈਣ ਲੱਗ ਅੱਜ ਪਿੰਡਾਂ ਦੇ ਵਿੱਚ ਗੱਲਾਂ ਚੱਲ ਜਾਣਗੀਆਂ ਵੀ ਸਾਹਮਣੇ ਨੇ ਵੱਟ ਕੱਢਤੇ, ਪਰ ਵੱਟ ਤਾਂ ਨਿਕਲਣਗੇ ਜੇ ਦੂਰ ਮਹੀਨਾ ਇਹ ਵੱਟ ਨਿਕਲਦੇ ਰਹਿਣਗੇ, ਮੇਰੀ ਗੱਲ ਯਾਦ ਕਦੇ ਕਿਸੇ ਨੇ ਸੋਚਿਆ ਸੀ ਬਿਜੀ ਦਾ ਪਿਓ ਪਟਵਾਰੀ ਹੋਵੇ ਉਹਦੇ ਮੁੰਡੇ ਨੂੰ ਐਮਐਲਏ ਦੀ ਟਿਕਟ ਮਿਲ ਜੂਗੀ, ਦੱਸੋ ਕਦੇ ਕਿਸੇ ਨੇ ਸੋਚਿਆ ਸੀ, ਦੱਸੋ ਆਹ ਬੈਠਾ ਦੇਖ ਲਓ ਰੋਜ਼ ਮੈਨੂੰ ਗਾਲਾਂ ਕੱਢਦਾ ਸੀ ਬਾਪੂ ਕੀ ਕਰ ਸਕਦਾ ਸਾਡਾ, ਸਹੀ ਹੈ ਰਿਸਕੀ ਰੋਲ, ਮੈਂ ਕਿਹਾ ਬਾਪੂ ਬਾਬਾ ਕਿਰਪਾ ਕਰਦੇ ਜੀ ਮੇਰੀ ਆ ਗਈ ਤੁਹਾਡੀ ਵੀ ਆ ਜੂਗੀ, ਕਿਉਂ ਬਾਈ ਸੋ ਫਾਜ਼ਿਲਕਾ ਵਾਲੇ ਹੁਣ ਬਹੁਤ ਹੋ ਗਿਆ ਆਪਾਂ ਨੂੰ ਲੁਟੇਰਿਆਂ ਤੋਂ ਲੁਟੀਂਦਿਆਂ ਨੂੰ, ਤੇ ਤਕੜੇ ਹੋ ਕੇ ਐਤਕੀ ਸਵਾਦ ਪਾਵੇ ਜਿਹੜੇ ਕੇਜਰੀਵਾਲ ਨੇ ਕੀਤਾ ਨਾ ਸਾਰੀ ਦੁਨੀਆਂ ਚੀਰ ਕੇ, ਇੱਕ ਆਮ ਸੁਧਾਰਨ ਕਰਕੇ ਮੁੰਡੇ ਨੂੰ ਟਿਕਟ ਦਿੱਤੀ ਗਈ, ਜੇ ਪਿੰਡਾਂ 'ਚ ਡੱਬੇ ਨਹੀਂ ਗਏ ਹੁਣ ਤਾਂ ਫਿਰ ਗੱਲ ਬਣਦੀ, ਸਵਾਦ ਤਾਂ ਆਉਂਦਾ ਜੇ ਮਸ਼ੀਨ ਤੇ ਇੱਕੋ ਹੀ ਚੋਣ ਚੱਲ ਚੱਲੇ ਤੇ ਜਾਂਦੀ ਰੰਗ ਵੀ ਮਿਲ ਗਿਆ ਝੜ ਵਾਲਾ, ਫਿਰ ਗੱਲ ਬਣਦੀ ਹੈ, ਇਹ ਤੋਂ ਬਾਅਦ ਤੁਹਾਡੇ ਕੋਲ ਮੌਕਾ ਨਹੀਂ ਗਾ ਫਾਜ਼ਿਲਕਾ ਲਿਓ, ਕਦੇ 200 ਕਿੱਲਿਆਂ ਦੇ 500 ਕਿੱਲਿਆਂ ਦੇ ਸਰਮਾਏਦਾਰ ਆਉਂਦੇ ਸੀ, ਉਦੋਂ ਪਹਿਲਾਂ ਵੀ ਵੱਡੇ ਵੱਡੇ ਆਉਂਦੇ ਸੀ, ਪਰ ਇਹ ਛੋਟੇ ਜਿਹਾ ਆਮ ਸੁਧਾਰਨ ਘਰ ਦਾ ਮੁੰਡਾ ਹੈ ਜਿਹਨੇ ਪਿੰਡ 'ਚ ਦਰੀਆਂ ਵੀ ਵਿਛਾ ਕੇ ਵੇਖੀਆਂ ਤੇ ਕੰਧਾਂ ਦੇ ਪੋਸਟਰ ਵੀ ਲਾ ਕੇ ਵੇਖੇ, ਉਹ ਪਟਵਾਰੀ ਸਾਹਿਬ ਦਾ ਮੁੰਡਾ ਹੈ ਸਭਨਾ ਵਿੱਚ, ਇੱਧਰ ਹੀ ਮਾੜਾ ਜਿਹਾ ਇਹ ਮੈਨੂੰ ਕਹਿੰਦਾ ਸੀ ਜਦੋਂ ਮੇਰੇ ਸੇਟਾ ਲੱਗਿਆ ਨਾ ਬਾਕੀ ਇੱਧਰ ਆ ਜਾ, ਮੈਂ ਕਿਹਾ ਜਦੋਂ ਤੇਰੇ ਲੱਗਿਆ ਤੈਨੂੰ ਫਿਰ ਪਤਾ ਲੱਗੂਗਾ ਵੇਖੀ, ਕਿਉਂ ਬਈ ਹੁਣ ਆਹ ਬਾਬੇ ਨੇ ਇੱਡੀ ਕਿਰਪਾ ਕੀਤੀ ਹੈ ਦੋਵਾਂ ਭਰਾਵਾਂ 'ਤੇ, ਪਰ ਹੁਣ ਜਿਹੜਾ ਕੋਈ ਖੱਬੇ ਸੱਜੇ ਉੱਧਰ ਵੀ ਰਹਿੰਦਾ ਮਾਰਦੇ ਫੁੱਟਾਂ ਮਾਰਦੇ, ਮੈਨੂੰ ਲੱਗਦੇ ਭਰਾ ਦੇ ਗਰੀਬ ਨੂੰ, ਕਿਉਂ ਬਈ ਮੇਰੇ ਨਾਲ ਇਹਨੇ ਵਾਅਦਾ ਕੀਤਾ ਸਾਹਮਣੇ ਗਿਆ ਸਾਰੇ ਖੜੇ ਅਗਵਾ, ਸਰਪੰਚ ਕਿੱਥੇ ਗੱਲ ਸੀ ਆਪਣਾ, ਇਹ ਕਹਿੰਦੇ ਵੀ ਸਾਹਮਣਾ ਸੀ ਮੈਨੂੰ ਦੇਣਾ ਸੀ ਆਪਣੇ ਵਿੱਚ ਲੜਨਾ ਫਾਇਲ ਗੱਲ, ਕਿਉਂ ਵੀ ਠੀਕ ਹੈ ਗੱਲ ਕਿ ਪੱਕੀ ਗੱਲ ਦੱਸੋ, ਹੁਣ ਤੁਹਾਡੇ ਕੋਲ ਨਹੀਂ ਹੋਣਾ ਇਹਨੂੰ ਮੈਂ ਲੈ ਜਾਣਾ ਉੱਧਰ, ਮੈਨੂੰ ਵੀ ਬੜੀ ਲੋੜ ਹੈ, ਮੇਰੀ ਲੜਾਈ ਇਹਦੇ ਗੁਰੂ ਨਾਲ ਸਾਬਕਾ ਨਾਲ,
नसल आ रही है कि ना आ रही है, बस बाबा ही के बात करे करके कोई सवाल नहीं है ऐसा। जड़िया साड़िया मामा बैठी है ना
ਕਹਿੰਦੇ ਕੇਜਰੀਵਾਲ ਵਿੱਚ ਖਾਤੇ ਚ ਪਾਇਆ ਕਰੂਗਾ, ਮੇਰੀ ਇਹ ਵੀ ਗੱਲ ਯਾਦ ਰੱਖੇ ਜਿੱਥੇ ਕੇਜਰੀਵਾਲ ਸਰਕਾਰ। ਤੇ ਸਭ ਤੋਂ ਜ਼ਰੂਰੀ ਗੱਲ, ਜਿਹੜੇ ਸਾਡੇ ਐਸੀ ਬੱਚੇ ਜਿਹੜੇ ਨਹੀਂ ਪੜ੍ਹ ਸਕੇ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਸਾਰਾ ਖਰਚਾ ਪਹਿਲਾਂ ਡਾਕਟਰੀ ਵੀ ਕਰੇ, ਸਾਰੀ ਫ੍ਰੀ ਮਿਲੇ ਕਰੂਗੀ ਵੀ ਗੱਲ ਯਾਦ ਰੱਖੇ। ਜੇ ਸਾਡਾ ਕੋਈ ਭਰਾ ਅਮਰੀਕਾ ਕੈਨੇਡਾ ਚ ਪੜ੍ਹਨਾ ਚਾਹੁੰਦਾ, ਉਹਦਾ ਵੀ ਸਾਰਾ ਖਰਚਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਸਰਕਾਰ। ਹੁਣ ਤੁਹਾਡੇ ਵਾਸਤੇ ਇੱਕ ਜ਼ਰੂਰੀ ਅਨਾਊਂਸਮੈਂਟ ਹੈ, ਅੱਗੇ ਤਾਂ ਸਾਡੇ ਕੋਲ ਵੱਡੇ ਲੀਡਰ ਹੁੰਦੇ ਸੀ, ਸਾਨੂੰ ਦਲਾਲ ਪਾਉਣੇ ਪੈਂਦੇ ਸੀ, ਹੁਣ ਦਲਾਲਾਂ ਦਾ ਖੇੜਾ ਛੱਡ ਦਿਓ, ਆਪਦੇ ਵਰਗਾ ਧੀ ਪੁੱਤਰ ਨੂੰ ਚੱਕ ਕੇ ਲੈ ਜਾਓ, ਦਲਾਲ ਹੀ ਬਣਾ ਦੇਣਗੇ, ਇਹ ਵੀ ਗੱਲ ਯਾਦ ਰੱਖੋ। ਆਪਾਂ ਸਾਰੇ ਮੇਰੇ ਵੀਰ ਗੋਲਡੀ ਕੰਬੋਜ ਜੀ ਨੂੰ ਦੋਵੇਂ ਹੱਥ ਖੜੇ ਕਰਕੇ ਵਿਸ਼ਵਾਸ ਦਿਵਾਉਣਾ ਹੈ ਕਿ ਜਲਾਲਾਬਾਦ ਵਾਲਿਆਂ ਨੇ ਜੋ ਉੱਥੇ ਲੰਬੀ ਤੋਂ ਆ ਕੇ ਕਿੰਨੀ ਵਾਰ ਮੁੱਖ ਮੰਤਰੀ ਬਣਾਇਆ, ਉਹਨੇ ਜਲਾਲਾਬਾਦ ਦੇ ਲੋਕਾਂ ਨੂੰ ਸਿਰਫ ਲੁੱਟਿਆ ਤੇ ਕੁੱਟਿਆ। ਹੁਣ ਤੁਸੀਂ ਸਾਰੇ ਵਿਸ਼ਵਾਸ ਦਿਵਾਓ, ਜਿੱਥੇ ਵੀ ਕਿਤੇ ਕਿਸੇ ਦੀ ਰਿਸ਼ਤੇਦਾਰੀ ਹੈ, ਮਿੱਤਰਤਾ ਹੈ, ਪੂਰਾ ਜ਼ੋਰ ਲਾ ਕੇ ਗੋਲਡੀ ਕੰਬੋਜ ਜੀ ਨੂੰ ਜਲਾਲਾਬਾਦ ਜਿਤਾਉਣਾ। ਸਾਰਿਆਂ ਨੂੰ ਆਪਾਂ ਉੱਥੇ ਬੇਨਤੀ ਕਰਨੀ ਹੈ, ਭਾਵੇਂ ਉੱਥੇ ਜਾਣਾ ਪਵੇ, ਭਾਵੇਂ ਉੱਥੇ ਫੋਨ ਕਰਨਾ ਪਵੇ, ਭਾਵੇਂ ਜੋ ਮਰਜ਼ੀ ਕਰਨਾ ਪਵੇ, ਉੱਥੇ ਲੋਕਾਂ ਨੂੰ ਸਮਝਾਉਣਾ ਕਿ ਆਪਾਂ ਹੁਣ ਬਦਲਾਅ ਕਰਨਾ, ਕਿਉਂਕਿ ਆਪਣੇ ਨਾਲ ਜੋ ਧੋਖਾ ਕੀਤਾ, ਉਹ ਜੋ ਉੱਥੇ ਲੰਬੀ ਵਾਲੇ ਇਲੈਕਸ਼ਨ ਲੜ ਰਹੇ ਨੇ ਦੇਖੋ। ਜੇ ਤਾਂ ਤੁਸੀਂ ਬਦਲਾਵ ਚਾਹੁੰਦੇ ਹੋ ਫਿਰ ਆਪਦਾ ਲਾਲਚ ਛੱਡ ਦਿਓ। ਤੁਹਾਨੂੰ ਕੇਜਰੀਵਾਲ ਸਾਹਿਬ ਨੇ ਮੌਕਾ ਨਹੀਂ ਦਿੱਤਾ, ਪਰ ਹੁਣ ਜੇ ਕਿਸੇ ਹੋਰ ਨੂੰ ਮੌਕਾ ਦਿੱਤਾ ਤਾਂ ਉਹਦੀ ਮਦਦ ਕਰਨੀ ਚਾਹੀਦੀ, ਸਾਰੀ ਪਾਰਟੀ ਇਕੱਠੀ ਹੋ ਕੇ ਮਦਦ ਕਰੇ। ਆਹੀ ਤੁਹਾਡੇ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਮਾਂ ਨੇ ਮੈਡੀ ਮੈਡਮ ਕਿੱਥੇ ਆਜੋ ਮਾਰਾ ਜਾ, ਤੁਸੀਂ ਸਾਰੀ ਪੰਚਾਇਤ ਅੱਗੇ ਬੇਨਤੀ ਕੀਤੀ ਇੱਧਰ ਤੇ ਤਕੜੇ ਹੋ ਕੇ ਜ਼ੋਰ ਲਾ ਦਿਓ, ਇਹ ਤੋਂ ਵਧੀਆ ਤੁਹਾਡੇ ਕੋਲ ਫਾਜ਼ਿਲ ਕਰਨ ਨੂੰ ਮੌਕਾ ਨਹੀਂ ਗਾ। ਮੇਰੀ ਗੱਲ ਨਾ ਰੱਖੋ, ਵੱਡੇ ਵੱਡੇ ਮਗਰ ਮੱਛਾਂ ਤੋਂ ਜਾਨ ਛੁਡਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਪਿੱਛੇ ਖੜੀ ਹੈ, ਉਹਦਾ ਨੰਬਰ
ऐसी मेमरी कमेटियां ओदे नाल परसों ਸਾਡੇ ਪੰਜਾਬ ਦੇ ਪ੍ਰਧਾਨ ਜਿਹੜਾ ਪੁਲ ਦੇ ਕੋਲ ਹੈਗਾ ਉੱਥੇ ਠੀਕ 10 ਵਜੇ ਸਾਰੇ ਵਲੰਟੀਅਰ ਸਾਥੀ ਔਰ ਸਾਰੇ ਕਿਉਂਕਿ ਇਲੈਕਸ਼ਨ ਦੇ ਵਿੱਚ ਡਿਊਟੀਆਂ ਲਾਉਣੀਆਂ ਨੇ ਸਾਰਿਆਂ ਦੀਆਂ ਲੱਗਣੀਆਂ ਨੇ ਇਸੇ ਤਰ੍ਹਾਂ ਹੀ ਅਸੀਂ ਗੋਲਡੀ ਜੀ ਤੁਹਾਨੂੰ ਯਾਦ ਦਵਾਉਣੀ ਹੈ ਕਿ ਸਾਰੀਆਂ ਜਥੇ ਗੁੰਡੀਆਂ ਨੇ ਪੰਜਾਬ ਦੇ ਵਿੱਚ ਫੈਸਲਾ ਕੀਤਾ ਹੈ ਕਿਸ ਤਰ੍ਹਾਂ ਮਿਸਤਰੀ ਬੈਂਕ ਹੈ ਮਿਸਤਰੀ ਬੈਂਕ ਦੀਆਂ ਪੰਜਾਬ ਦੀਆਂ ਇੱਥੇ ਮੀਟਿੰਗਾਂ ਹੋਣਗੀਆਂ ਔਰ ਐਸੀ ਬੈਂਕ ਦੀ ਸਪੈਸ਼ਲ ਡਿਊਟੀ ਜਿਹੜੀ ਆਪਣੇ ਸ਼ਾਹੀ ਸਾਹਿਬ ਦੀ ਤੇ ਮੇਰੀ ਲੱਗੀ ਹੈ ਡਿਊਟੀ ਸਾਰੇ ਬਲਾਕਾਂ ਦੇ ਵਿੱਚ ਜਾ ਕੇ ਡਿਊਟੀਆਂ ਲਾਉਣੀਆਂ ਦੇ ਨਾਲ ਕੰਮ ਵੀ ਕਰਨਾ ਇਹ ਤੁਹਾਨੂੰ ਅਸੀਂ ਸਪੈਸ਼ਲ ਮੈਸੇਜ ਦੇਣ ਲੱਗੇ ਹਾਂ ਪਰਸੋਂ 10 ਵਜੇ ਭੁੱਲਣਾ ਨਹੀਂ ਅਸੀਂ ਸਪੈਸ਼ਲ ਕਿਸੇ ਕਿਸਮਿਆਂ ਨਹੀਂ ਲਾਉਣਾ ਸਾਨੂੰ ਨੋਟ ਕਰਕੇ ਜਾਇਆ ਜੇ ਜਿਹਨੇ ਸਾਥੀ ਨਾ ਪਤਾ ਉਹਨੂੰ ਦੱਸ ਕਰੀਏ ਠੀਕ 10 ਵਜੇ ਸ਼ਾਹੀ ਸਾਹਿਬ ਦੇ ਜ਼ਿਲ੍ਹਾ ਦਾ ਦਫ਼ਤਰ ਬਣਿਆ ਪੁਲ ਕੋਲੇ ਉੱਥੇ ਹਰ ਵਲੰਟੀਅਰ ਹਰ ਅਹੁਦੇਦਾਰ ਸਾਰੀਆਂ ਸਾਥੀਆਂ ਉੱਥੇ ਪਹੁੰਚੇ ਨੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿਸੇ ਵੀ ਵੀਰ ਨੇ ਜਾਣਾ ਨਹੀਂ ਸਮਨਾ ਜੀ ਬਸ ਕੁਝ 1-2 ਮਿੰਟਾਂ ਦੇ ਵਿੱਚ ਤੁਹਾਨੂੰ ਸੰਬੋਧਨ ਕਰਨਗੇ ਸਮਨਾ ਜੀ ਦੇ ਵਿਚਾਰ ਸੁਣ ਕੇ ਜਾਣੇ ਆ ਸਾਰਿਆਂ ਨੇ ਇਸ ਤੋਂ ਬਾਅਦ ਆਪਾਂ ਸਾਰਿਆਂ ਨੇ ਅਨਾਜ ਮੰਡੀ ਦੇ ਵਿੱਚ ਦਫ਼ਤਰ ਵੀ ਜਿੱਥੇ ਆਪਾਂ ਉਦਘਾਟਨ ਕਰਨਾ ਹੈ ਉੱਥੇ ਲੰਗਰ ਪਾਣੀ ਦਾ ਪ੍ਰੋਗਰਾਮ ਹੈ ਇਸ ਤੋਂ ਬਾਅਦ ਸਾਰਿਆਂ ਨੇ ਉੱਥੇ ਸਮਨਾ ਜੀ ਦੇ ਨਾਲ ਜਾਣਾ ਹੈ ਸਮਨਾ ਜੀ ਆਪਣੇ ਅੱਗੇ ਅੱਗੇ ਚੱਲਣਗੇ ਤੁਰ ਕੇ ਜਾਣਾ ਹੈ ਸਾਰਿਆਂ ਨੇ ਪੈਦਲ ਮਾਰਚ ਕਰਨਾ ਹੈ ਸਮਨਾ ਜੀ ਆਪਣੇ ਅੱਗੇ ਅੱਗੇ ਪੈਦਲ ਮਾਰਚ ਕਰਨਗੇ